का कोई किनारा नहीं, बेकसों के मददगार मौला अली, जुस तेरे कोई अपना सहारा नहीं। जो अली का नहीं वो खुदा का नहीं, जो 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 अली का नहीं वो नबी का नहीं, जो नबी का नहीं वो खुदा का नहीं। ऐ मुसलमान असहाब से पूछ ले, क्या क्या ये खुमे नबी ने पुकारा नहीं। ऐ मुसलमान असहाब से पूछ ले, क्या ये खुमे नबी ने पुकारा नहीं। क्यों मुसलमान हवादिस से डरता है तू, तेरे रहबर है 14, जरा गौर कर। जी रहे हैं जमाने में वो लोग भी जिनका कोई भी सच्चा सहारा नहीं। जी रहे हैं जमाने में वो लोग भी जिनका कोई भी सच्चा सहारा नहीं। मतलब इश्क करो इस कलाम का। लाख तूफान आए मुझे गम नहीं, मेरे होठों पे है विर्दे नादे अली। जो डुबो दे भंवर में सफीना मेरा, ऐसा तूफान का कोई विधारा नहीं। जो डुबो दे भंवर में सफीना मेरा, ऐसा तूफान का कोई विधारा नहीं। क्यों बुलंदी पे नाजा है तू इस कदर, मैं गुलामे अली हूँ गुलामे अली। ऐ फलक तू तो क्या तेरी महफिल में भी मेरी किस्मत का कोई भी तारा नहीं। ऐ फलक तू तो क्या तेरी महफिल में भी मेरी किस्मत का कोई भी तारा नहीं। बेकसों के मददगार मौला अली, जुस तेरे कोई अपना सहारा नहीं। दुरूद देगा अल्लाहुम्मा सल्ली अला मोहम्मद आले मोहम्मद। नहीं भी चंदा आवाज हो रहा है करबल की कहानी आवाज हो रहा है करबल की कहानी। लोगों ये जनाजा है इस्लाम के बारे में। कल तो रली दासी विच कूफे अमीराना, कल तो रली दासी विच कूफे अमीराना, अज कूफे दे विच ज़ैना आई ए असीराना। अज कूफे दे विच ज़ैना आई ए असीराना। कल तो विच कूफे अमीरा होके पर भर के ते गश कर गई रो रो के, होके पर भर के ते गश कर गई रो रो के।
ਸੁਣਿਆ ਜਦੋਂ ਜ਼ੈਨਬ ਨੇ ਦਰਬਾਰ ਦਾ ਤਲਬਾਨਾ ਕਲ ਦੋ ਅਲੀ ਦਾਸੀ ਵਿੱਚ ਕੂਫੇ ਅਮੀਰਾਂ ਬਾਬੇ ਦੀ ਅਮੀਰੀ ਸੀ ਬੇਟੀ ਦੀ ਅਸੀਨੀ ਬਾਬੇ ਦੀ ਅਮੀਰੀ ਸੀ ਬੇਟੀ ਦੀ ਅਸੀਨੀ ਉਹ ਦੋਰ ਸੀ ਸ਼ਾਹਾਨਾ ਇਹ ਹਾਲ ਫਕੀਰਾਂ ਕਲ ਦੋ ਅਲੀ ਦਾਸੀ ਵਿੱਚ ਕੂਫੇ ਅਮੀਰਾਂ ਮਸਜਿਦ ਮੇ ਬਹਾਇਆ ਖੂਨੇ ਅਲੀ ਚਿੱਲਾ ਕੇ ਨਮਾਜ਼ੀ ਕਹਿ ਮਸਜਿਦ ਮੇ ਬਹਾਇਆ ਖੂਨੇ ਅਲੀ ਚਿੱਲਾ ਕੇ ਨਮਾਜ਼ੀ ਕਹਿ ਹਾਏ ਕੈਸੀ ਕਿਆਮਤ ਟੂਟ ਪੜੀ ਹਸਨੈਨ ਵਜ਼ੈਨਬ ਰੋਤੇ ਹੈ ਮਸਜਿਦ ਮੇ ਬਹਾਇਆ ਖੂਨੇ ਅਲੀ ਚਿੱਲਾ ਕੇ ਨਮਾਜ਼ ਕਹਿ ਹੈਦਰ ਕੋ ਉਠਾਇਆ ਹਾਜ਼ੀ ਨੇ ਇੱਕ ਦੁਖੀਆ ਪਾਕ ਨਮਾਜ਼ੀ ਨੇ ਹੈਦਰ ਕੋ ਉਠਾਇਆ ਹਾਜ਼ੀ ਨੇ ਇੱਕ ਦੁਖੀਆ ਪਾਕ ਨਮਾਜ਼ੀ ਸੁਨਣਾ ਤੋ ਜ਼ਰਾ ਜਿਬਰੀਲ ਅਮੀ ਅੱਬਾਸ ਕਿਆ ਰੋ ਕਰ ਕਹਿਤੇ ਹੈ ਮਸਜਿਦ ਮੇ ਬਹਾਇਆ ਖੂਨੇ ਅਲੀ ਚਿੱਲਾ ਕੇ ਨਮਾਜ਼ੀ ਕਹਿ ਜ਼ੈਨਬ ਨਾ ਨਿਕਲ ਨਾ ਨੰਗੇ ਸਰ ਤੁਮੇ ਦੇਖ ਕੇ ਤੜਪੇ ਹੈਦਰ ਜ਼ੈਨਬ ਨਾ ਨਿਕਲ ਨਾ ਨੰਗੇ ਸਰ ਤੁਮੇ ਦੇਖ ਕੇ ਤੜਪੇ ਹੈਦਰ ਵੋ ਵਕਤ ਅਭੀ ਕਬ ਆਇਆ ਹੈ ਜਿਸ ਸ਼ਾਮ ਗਰੀਬਾਂ ਕਹਿੰਦੇ ਹੈ ਵੋ ਵਕਤ ਅਭੀ ਕਬ ਆਇਆ ਹੈ ਜਿਸ ਸ਼ਾਮ ਗਰੀਬਾਂ ਮਸਜਿਦ ਮੇ ਬਹਾਇਆ ਖੂਨੇ ਅਲੀ ਚਿੱਲਾ ਕੇ ਨਮਾਜ਼ੀ ਕਹਿਤੇ ਹੈ ਨਾਦੇ ਅਲੀ ਅਲ ਮਲਾਲ ਅਲ ਆਇ ਤਾਦੀ ਨੂ
بل بار بیان والے جو حسین علیہ السلام ایک شف کر بھی بے حق کے مقیل کر حسین علیہ السلام یا بل فضل عباس علیہ السلام یا باب الحوائج یا باب الحوائج یا باب الحوائج عدل جن فی سبیل اللہ صلوات اللہ محمد و آل محمد اللہ سلام محمد و آل مدینہ چھوڑ کے کربلا دروازے تیرا مان برا عباس آئے
عباس کا نام آئے نا میری سین کا پورا وجود کم گئی ہے. آواز آئے عباس خیر ہے, آواز آئے السلام علیکے یا بنت امیر المومنین. امیر المومنین دیدی میرا سلام ہوگی. آواز آئے عالیہ پوچھن آیا میں, نوکر اجازت لین آیا میں اپنے آقا کو لگی ہوں, میرے آقا میں تھوڑے کو بھیجا ہے. عالیہ میں موت آئے پاسے ونجن دی اجازت دیو. لفظ موت آئے نا او شریف کو میری سین زینب عالیہ کا پورا جسم کم گیا ہے. آواز آئے عباس موت, عباس تیرے منہ وچ اے لفظ موت جڑدا نہیں. عالیہ اکبر ماریا گئی ہے, قاسم ٹر گئی ہے, سارے جوان آنے بنی ہاشم مارے گئے. میرے مولا مینوں تواڈے کول بھیجا ہے. آواز آندے عباس میں تیری کی لگدی ہاں. آواز آندے تسی مرشد زادی ہو, میں بانی دا بالا, میں تواڈا غلام ہاں. آواز آندے جے تو غلام ہے ود تو میرے خیمے دے کول کیوں آ رہے. عباس تو میرے بابے علی دی شکل ہے, تو میرے بابے علی دا مان ہے, میرے بھراواں دا مان ہے, میرے پتراں دا مان ہے. اصل تیرے آسرے تے مدینہ چھوڑ کے ساریاں پردادا تیرے آسرے تے اس کربلا وچ آ گئیاں. نالے عباس تو میرے ویر دی فوج دا جرنیل ہے, میرے بابے علی دی شکل ہے. آواز آندے عباس جس کو میرے کول اجازت لینا ہے نا ود میرے تے منت لا, اپنا گھوڑا میرے خیمے دے اندر منگا. عباس میں سنیا ہوئے جڈا میڈا بابا علی گھوڑے تے سوار ہوندے. عباس دنیا ویکھن میرے بابے نوں آندی آئی. عباس میں شرم عباس نے اپنا گھوڑا خیمے دے اندر منگایا. آواز آندے عباس میرے سامنے گھوڑے تے سوار ہو. آزادارو چارونی دھی علی جڑا مولا گھوڑے تے سوار ہوئے نہ حکل مار گیا جی اما فضا ہر کہندے خیمے وچ ونجو ہر ہر بیڑی نو آ کا جے جے زینب دا اجڑ نہ ویکھے خیمے وچ او میڈا مان بلا دنیا کٹڑیا ویندا ہے میرے بابے علی دی شکل حکم سہن دا من کے ساریاں بیبیاں میری سہن دے ہڑیا گیا میری جگٹیاں ہو گئی. عباس مولا پہلا شہید ہے جن دی زندگی وچ بیبیاں پتھراں دا ماتم پائے. اکبر دی لاش آئی ہے بیبیاں بہن کی دعوات پر آوا محمد اونو محمد دا گوڑے تو لہ گئے بیبیاں دا ساریاں دا وین جدا جدا. لیکن مینوں مولا دی قسم جڈا مولا عباس گھوڑے تے سوار ہوئے نا ہر کہیں بی بی دا وین جدا نہیں, ہر بی بی دا اکو وین, ہر بی بی رو رو کے آدی واہ جا وین آیا ساڈا پردا. عباس مولا گھوڑے تے سوار آن بیبیاں جو گردو ہلکا بنایا پتھراں دا ماتم شروع ہویا میری سائن دے ہاتھ دعا کیتے بلند ہوئے عقل مار گیا دیے تبال اللہ عمرو گا یا عباس عباس اللہ تیری عمر دراز فرماوے تے میرے پردیاں دا محافظ ہے جنا میرے مولا عباس دی دید پئی ہے قدماں دے ہاتھ لایا عقل مار کے آ دے آلیا مینوں ونجن دی اجازت دے جنا خاص مینوں ونجن دی اجازت دے اون ویلے دی علی دی اونچا بہن کیتے عقل مار کے آ دیے بہنی دا مان سلامت رکھ او یا منا تمشیر
ਦਿਲਾਈ ਵੰਡ ਕਿਹੜੀ ਮਿੰਨਤ ਕੱਲ ਮਿਲਣ ਨਜ਼ੇਵਰ ਆਇਓ ਕੈਦੀਆਂ ਵਾਲੇ ਹੋ ਜੀਵੇ ਪਾਵਣੇ ਨਾ ਸਮਝਾਈ ਵੰਜ ਉਚਾਰੀਏ ਦੀ ਅਲੀ ਦੀ ਅਗਰ ਮਾਰ ਕੇ ਆਦੀ ਕਿਵੇਂ ਬੋਲਣਾ ਨਾ ਉਹ ਸ਼ਰਾਬੀ ਦੇ ਹੋਵੇ ਬੋਲ ਕਿਵੇਂ ਵੰਜ ਉਹ ਕਿਵੇਂ ਟੁਰਨਾ ਏ ਸੋਲੀਆਂ ਗਲੀਆਂ ਵਿੱਚ ਉਹ ਟੁਰ ਕੇ ਵੇਜ ਦਿਖਾਈ ਅਗਰ ਮਾਰ ਕੇ ਆਦੀ ਜਾ ਇੱਕ ਗੁੱਟ ਪਾਣੀ ਮਿਲ ਵੰਜਿਆ ਮੇਰਾ ਸਗਰ ਬਚ ਪਵੇ ਆਵਾਜ਼ ਆਂਦਾ ਦੇ ਤੇਰਾ ਬਾਬਾ ਇਜਾਜ਼ਤ ਜੋ ਨਹੀਂ ਦੇ ਆਵਾਜ਼ ਆਉਂਦਾ ਹੈ ਜਾ ਜਾ ਮਸ਼ਕ ਤਾਏ ਪਾ ਇਜਾਜ਼ਤ ਜਾਣੇ ਮੈਂ ਜਾ ਆਵਾਜ਼ ਆਉਂਦਾ ਅੱਬਾਸ ਮਸ਼ਕ ਗਏ ਪਵਾਈ ਆਵਾਜ਼ ਆਉਂਦਾ ਹੈ ਵੀਰ ਤੇਰੀ ਚਾਰ ਸਾਲਾਂ ਦੀ ਦੀ ਸਕੀਨਾ ਮਸ਼ਕ ਜਲਦੀ ਦੇ ਨਾਲ ਗਰੀਬ ਕਰਬਲਾ ਸਕੀਨਾ ਨੂੰ ਜਾਇਆ ਹਾਂ ਦੇ ਨਾਲ ਲਾਇਆ ਸਮੂਹ ਚੁਮਾਸ ਅਗਰ ਮਾਰ ਕੇ ਆਦੇ ਸਕੀਨਾ ਵੀਰ ਹਰ ਕੈ ਕੋਈ ਵੇ ਪਿਆਰੇ ਹੁੰਦੇ ਜਿਵੇਂ ਤੈਨੂੰ ਪਿਆਰੇ ਆਪਣਾ ਵਿਦੇਖ ਮੇਰਾ ਵਿਦੇਖ ਅਗਰ ਮਾਰ ਕੇ ਆਦੇ ਮੇਰਾ ਵੀਰ ਹੈ ਪਤਰੀ ਆਇਓ ਸਾਲਾ ਦਾ ਉਹ ਤੇਰਾ ਵੀਰ ਫਕਤ ਛੇ ਮਾਰਾ ਸੋਚ ਕੇ ਟੋਰੇ ਉਹ ਮੇਰੀ ਕਈ ਲੱਖ ਪੋ ਜਿੱਥੇ ਤੱਕ ਨਹੀਂ ਪਾਉਂਦੀ ਉਹ ਜਨਾ ਦੇ ਦਾ ਸਾਥ ਬਿਰਾ ਬਿਸਮਿਲਲਾ ਔਖੇ ਦਾ ਭਵੇਂ ਸੌਖੇ ਅੱਬਾਸ ਮੌਲਾ ਤਲਵਾਰ ਚਾਹੀਏ ਨੇਜ਼ਾ ਚਾਹੀਏ ਆਵਾਜ਼ਾਂ ਦੇ ਅੱਬਾਸ ਨੇਜ਼ਾ ਮੈਂ ਗੁੜੇ ਤਲਵਾਰ ਮੈਂ ਗੁੜੇ ਆਵਾਜ਼ਾਂ ਦੇ ਮੌਲਾ ਮੈਨੂੰ ਆਲੀਆ ਇਜਾਜ਼ਤ ਦੇ ਛੋੜੀ ਆਵਾਜ਼ਾਂ ਦੇ ਅੱਬਾਸ ਐਲਾ ਤਲਵਾਰ ਐਲਾ ਨੇਜ਼ਾ ਲੇਕਿਨ ਇੱਕ ਗੱਲ ਯਾਦ ਰੱਖੇ ਅੱਬਾਸ ਜਿਤਨੇ ਤੈਂ ਪਿਨਾਰ ਕਰਨੇ ਨੇ ਬਦਲੇ ਤੇਰੀਆਂ ਭੈਣਾਂ ਆਵਾਜ਼ਾਂ ਦੇ ਬਦਲੇ ਜ਼ੈਨਬ ਦੇਵੜੇ ਬੋਲਾਂ ਦੇ ਹੱਥ ਵਿੱਚ ਤਲਵਾਰ ਡਰ ਪਈ ਨੇਜ਼ਾ ਲੈ ਲਈ ਆਏ ਪਲਾਇਆ ਦਸਲੇ ਦੇ ਮੇਰਾ ਮੁਰਸ਼ਦ ਅੱਬਾਸ ਮਨ ਦਰਿਆ ਦੇ ਆਏ ਮੈਂ ਦੱਸਾ ਨਹੀਂ ਸਕਦਾ ਕਿਵੇਂ ਫੌਜਾਂ ਹਟਾਇਆ ਮਨ ਦਰਿਆ ਤੇ ਮਸ਼ਕ ਪਾਣੀ ਦੀ ਭਰੀ ਆਵਾਜ਼ਾਂ ਦੇ ਟੁਰਦੇ ਪਿਆ ਚਾਰੇ ਦਿਲ ਦਾ ਬਦਾ ਦੁਆ ਮੰਗਿਆ ਸ਼ਾਲਾ ਪਾਣੀ ਪਹੁੰਚ ਪਵੀ ਅੱਬਾਸ ਮੌਲਾ ਸੱਜੇ ਬਾਜ਼ੂ ਵਿੱਚ ਮਸ਼ਕ ਪਾਈ ਇੱਕ ਕਮੀਨੇ ਇਹੋ ਜਿਹਾ ਵਾਰ ਕੀਤੇ ਸੱਜਾ ਬਾਜ਼ੂ ਕਲਮ ਹੋਏ ਅੱਬਾਸ ਮੌਲਾ ਮਸ਼ਕ ਦਾ ਦਸਮਾ ਮੂੰਹ ਵਿੱਚ ਪਾਇਆ ਯਾ ਅੱਲਾ ਇੱਥੇ ਲਾਨਤ ਕਰੇ ਹਕੀਮ ਬਿਨ ਤੁਫੈਲ ਬੇਗੈਰਤ ਗੁਰੂ ਦਾ ਵਾਰ ਕੀਤੇ ਅੱਬਾਸ ਮੌਲਾ ਜੀ ਤੂੰ ਜ਼ਮੀਨ ਤੇ ਆਵਾਜ਼ਾਂ ਦੇ ਮੌਲਾ ਮੇਰਾ ਆਖਰੀ ਸਲਾਮ ਗਰੀਬ ਕਰਬਲਾ ਦੇ ਦੋਵੇਂ ਹੱਥ ਕਮਰ ਤੇ ਆਣ ਜਨਾ ਆਏ ਲਾਸ਼ ਦਾ ਮੰਜ਼ਰ ਅਜੀਬ ਏ ਦੋਵੇਂ ਬਾਜ਼ੂ ਨਾਲ ਕੋਈ ਨਹੀਂ ਆਵਾਜ਼ਾਂ ਦੇ ਦਸਤੂਰ ਹੁੰਦਾ ਏ ਅਸਵਾਰਾਂ ਦਾ ਓਲਾਂ ਦੇ ਕੋਚ ਦੇ ਵਿੱਚ ਹੱਥ ਪਾ ਕੇ ਉਹ ਤੂੰ ਕਿਵੇਂ ਲੱਤਾ ਉਸੇ ਵਾਰੀ ਵੀਰਾਂ ਦੋਵੇਂ ਬਾਜ਼ੂ ਕਲਾਂ ਆਵਾਜ਼ ਆਇਆ ਉਹ ਮੈਂ ਲੈ ਬੈਠਾ ਮੈਂ ਮੂੰਹ ਦੇ ਬਾਹਰ ਸੀ ਤੂੰ ਜ਼ਮੀਨ ਤੇ ਆਇਆ ਮੇਰੇ ਬਾਬੇ ਅਲੀ ਨਜਬ ਛੋੜਾਏ ਮੇਰੇ ਬਾਬੇ ਅਲੀ ਲਹਾਇਆ ਆਵਾਜ਼ ਆਵੇ ਬਸ ਆਪਣੀ
ਆਵਾਜ਼ਾਂ ਦੇ ਅੱਬਾਸ ਮੇਰੇ ਤੇ ਮਿੰਨਤ ਲਾ ਸਾਰੀ ਜ਼ਿੰਦਗੀ ਨੌਕਰ ਛੱਡੀ ਦਾਰੀ ਇੱਕ ਦਫਾ ਮੈਨੂੰ ਵੀਰ ਕਹਿ ਕੇ ਬੁਲਾ ਜਨਾ ਆਕਾਸ਼ ਮੈਨੂੰ ਵੀਰ ਕਹਿ ਕੇ ਬੁਲਾ ਆਵਾਜ਼ਾਂ ਦੇ ਮੌਲਾ ਹੱਥ ਮੇਰੇ ਨਾਲ ਕੋਈ ਨਹੀਂ ਇੱਕ ਅੱਖ ਵਿੱਚ ਮੇਰੀ ਰੇਤੇ ਦੂਜੀ ਅੱਖ ਵਿੱਚ ਤੀਰੇ ਆਵਾਜ਼ਾਂ ਦੇ ਮੌਲਾ ਮਿੰਨਤ ਲਾ ਉਹ ਮੇਰਾ ਤੀਰ ਮੇਰੀ ਅੱਖੀਆਂ ਵਿੱਚ ਬਾਹਰ ਨਾ ਡਾ ਜਦਾ ਤੀਰ ਬਾਹਰ ਨਿਕਲੇ ਖੂਨ ਦਾ ਫਵਾਰਾ ਬੁਲੰਦ ਹੋਇਆ ਠਾਸ ਗਰੀਬ ਕਰਬਲਾ ਆਵਾਜ਼ਾਂ ਦੇ ਹਾਇਓ ਮੇਰਾ ਗਰੀਬ ਵੀਰ ਹਾਇਓ ਮੇਰਾ ਕਹਿਣ ਕੁਝ ਨਾ ਆਖਣਾ ਲਵੀਰ ਯਾ ਕਹਿਵੇਂ ਦਾ ਲੜੇ ਅਕਰ ਮਾਰ ਗਿਆ ਦਈਏ ਵੀਰ ਹੁਸੈਨ ਜਿਵੇਂ ਤੈਨੂੰ ਵੀਰ ਸੱਟਾ ਸੱਪਾ ਸੁਆਕ ਇੱਕ ਦਫਾ ਮੈਨੂੰ ਬੈਣ ਕਹਿ ਕੇ ਸੱਡ ਤੂੰ ਮੇਰੇ ਕਹਿਵੇਂ ਦੇ ਪਾਸੇ ਨੂੰ ਫਿਰ ਗਿਆ ਅਕਰ ਮਾਰ ਹਰੋ ਮੇਰੀ ਨੌ ਨੌ ਘੰਟੇ ਫੜ ਕੇ ਨਿਰਵਾਗ ਦੇ ਮੈਂ ਬੈਠਾ ਮੇਰੀ ਮੁੱਕ ਗਈ ਅੱਬਾਸ ਮੌਲਾ ਪਰਵਾਜ਼ ਕਰ ਗਈਏ ਜ਼ਖਮੀ ਅਲਾਮ ਸ਼ਬੀਰ ਮੌਲਾ ਸੀਨੇ ਨਾਲ ਲਾ ਕੇ ਟੁਰੇ ਜ਼ਖਮੀ ਮਸ਼ਕ ਸੀਨੇ ਨਾਲ ਲਾ ਕੇ ਯਾ 85 ਬੱਚਾ ਸਜਦਾ ਦਾ ਖੁਸ਼ਕ ਜਾਮ ਚਾ ਕੇ ਖੜਾਏ ਜਿਹੜਾ ਡਿੱਠਾ ਨੇ ਅਲਮ ਆਇਆ ਅਲਮਦਾਰ ਨਹੀਂ ਆਇਆ ਨੀਚੇ ਨੀਚੇ ਹੱਥ ਜੁੜ ਗਏ ਹੱਥਾਂ ਵਿੱਚ ਜਾਮ ਡਹਿ ਪਏ ਅਕਰ ਮਾਰ ਕੇ ਅੱਜ ਸਾਨੂੰ ਮਾਫ ਚਾ ਕਰ ਮਨ ਬੈਠਿਆ ਪਾਈ ਅਏ ਯਸਰ ਬਦਾ ਸਰਦਾਰੇ ਉਹ ਸਾਡੀ ਪਿਆਸ ਨੇ ਤੈਰੀ ਆਇਓ ਕਮਾਲ ਕਰੋੜੀ ਇਹ ਗਾਲ ਦਾ ਦਰਾਜ ਹਜ਼ਾਰੇ ਸਾਕੀ ਅਲ ਹੌਜ਼ ਵਲ ਕੌਸਰ ਵਲ
جنت کی سیر ہو رہتی ہے میرے لب پہ ہمیشہ یہی دعا یا رب علی کے چاہنے والوں کی خیر نعرہ حیدری سوئے میدان شاہ مردان چلا جاتا ہے دین اللہ کا نگہبان چلا جاتا ہے پھر نہ کہنا سردار مر گیا
ਤੇ ਤੁਹਾਡੇ ਬਾਬੇ ਨੇ ਉਸਨੂੰ ਮੁਕਰਰ ਕੀਤਾ, ਹੁਣ ਤੁਸੀਂ ਹੁਕਮ ਫਰਮਾਓ, ਤੁਸੀਂ ਹੋਜੋ ਤੋ, ਤੁਸੀਂ ਹੁਕਮ ਫਰਮਾਓ। ਮਕਸਦ ਇਹ ਮੁਖਤਸਰ ਜੀ ਗੱਲ ਮੈਂ ਮੁਖਤਸਰ ਕੀਤੀ ਹੈ ਤੋ ਤਕਰੀਬਨ ਤੁਹਾਡੇ ਜ਼ਹਿਨਾਂ ਵਿੱਚ ਗੱਲ ਮਕਸਦ ਮੇਰਾ ਪਹੁੰਚ ਗਿਆ ਕਿ ਇਹ ਸਾਦੀ ਜੀ ਗੱਲ ਹੈ, ਇਸ ਵਿੱਚ ਫਲਸਫੇ ਵਾਲੀ ਗੱਲ ਨਹੀਂ। ਬਿਲਕੁਲ ਕਿ ਇਹ ਜਿਹੜੀ ਆਇਤ ਹੈ ਇਹ ਸਰਕਾਰਾਂ ਦੇ ਮੁਤਲਕ ਹੈ, ਬੇਸ਼ੱਕ ਬੇਸ਼ੱਕ ਪੂਰਾ ਕੁਰਾਨ ਹੀ ਸਰਕਾਰ ਦੇ ਮੁਤਲਕ ਹੈ। ਜਿਹੜਾ ਜਿਹੜਾ ਅਸਾਂ ਥੋੜੇ ਬਹੁਤ ਸਮਝ ਆਈ ਤੇ ਉਹ ਅਸਾਂ ਤਸ਼ਰੀਹ ਵੀ ਕਰਨੇ ਆ, ਬੇਸ਼ੱਕ ਤਰਜਮੇ ਵੀ ਕਰਦੇ ਆ। ਜਾ ਤੋ ਤਫਸੀਰ ਜਿਹੜੀ ਹੈ ਉਹ ਉਸ ਕੁਰਾਨ ਦੀ ਸਹੀ ਮਾਸੂਮੀਨ ਅਲੈਹਿਸ ਸਲਾਮ ਹੀ ਕਰ ਸਕਦੇ ਨੇ, ਬੇਸ਼ੱਕ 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 ਤੇ ਸਹੀ ਤਸ਼ਰੀਹ ਤੋਂ ਉਹਨੇ ਹੀ ਕਰਨੀ ਹੈ, ਬੇਸ਼ੱਕ ਸਾਨੂੰ ਜਿਹੜੀ ਸਮਝ ਆਈ ਅਸਾਂ ਉਸ ਦੇ ਮੁਤਾਬਕ ਜਿਹੜੀ ਗੱਲ ਕਰ ਸਕਦੇ ਹਾਂ ਉਸ ਕੀਤੀ। ਬੇਸ਼ੱਕ ਗੱਲ ਪਸੰਦ ਆਈ ਮੇਰੀ ਸਲਵਾਤ ਪੜੋ ਮੁਹੰਮਦ ਵਾਲਾ ਅੱਲਾਹੁਮਾ ਸੱਲਿ ਅਲਾ ਮੁਹੰਮਦ ਵਾਲੇ ਕਦਮ ਜਰਾ ਜੋ ਉੱਤਰ ਅੱਗੇ ਅੱਗੇ ਜਾ ਅੱਗੇ ਆ ਜਾ ਅੱਲਾਹੁਮਾ ਸੱਲਿ ਅਲਾ ਮੁਹੰਮਦ ਵਾਲੇ ਆਜੋ ਨਗਰ ਇੱਕ ਕਸੀਦਾ ਥੋੜਾ ਜਲਦੀ ਜਲਦੀ ਮੈਂ ਇਨਸ਼ਾਅੱਲਾ ਮੈਂ ਆਪਣੇ ਟਾਈਮ ਮਿਲਦਾ ਸਰਕਾਰ ਦੀ ਨੌਕਰੀ ਜੈਸਾ ਕਸੀਦਾ ਸਰਕਾਰ ਦਾ ਮੌਲਾ ਅਲੀ ਅਲੈਹਿਸਸਲਾਮ ਸਰਕਾਰ ਦੀ ਸ਼ਾਨ ਦਾ ਕਸੀਦਾ ਪੰਜਾਬੀ ਜ਼ਬਾਨ ਕਿ ਪੇਸ਼ਵਾ ਰਾਹਬਰ ਤੋ ਜਿਸ ਤਰ੍ਹਾਂ ਮੌਲਾ ਸਰਕਾਰ ਨੇ ਲਫ਼ਜ਼ ਮੌਲਾ ਫਰਮਾਇਆ ਤਾਂ ਲੋਕਾਂ ਹੋਰ ਤੇ ਉਸ ਵਿੱਚ ਕੁਝ ਨਹੀਂ ਕੱਢ ਸਕੇ, ਲਿਹਾਜ਼ਾ ਲਫ਼ਜ਼ ਮੌਲਾ ਵਾ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਬਣਿਆ ਤਾਂ ਕਿ ਲਫ਼ਜ਼ ਮੌਲਾ ਜਿਹੜਾ ਇਹ ਥੋੜਾ ਕਮਜ਼ੋਰ ਹੋਵੇ ਜੀ ਜੀ ਤੇ ਵਿੱਚ ਅਸੀਂ ਵੀ ਸ਼ਾਮਲ ਹੋ ਜੀ ਜੀ ਤੋ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਰਾਬਰ ਕੀ ਹੋ ਗਿਆ, ਸਾਡਾ ਰਾਨੁਵਾ ਸਦਕੇ ਸਦਕੇ ਐਲੀਆ ਸਦਾ ਵੀ ਠੀਕ ਹੈ ਐਲੀ ਪੇਸ਼ਵਾ ਵੀ ਠੀਕ ਹੈ ਸਦਕੇ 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 ਵਾ ਵਾ ਐਲੀਆ ਸਦਾ ਵੀ ਠੀਕ ਹੈ ਐਲੀ ਪੇਸ਼ਵਾ ਵੀ ਠੀਕ ਹੈ ਤੇ ਡੁੱਬਿਆ ਹੋਇਆ ਮੁਕਿਆ ਹੋਇਆ ਦਾ ਐਲੀਆ ਸਿਰਾ ਮੇਰੀ ਗਾ
سمجھیا علی کو جو سمجھدا میں تیرے خیال وچ گناہے تے کو کیویں دساواں اتے کیویں مناواں بندہ اے خدا ٹھیک ہے ہاں سارے طرف میں بھی سوال کرتا تسا سارے طرف سوال مولا دے کر دے کعبے دے وچ مولا آمد ہے تیری جی مولا اور مسجد وچ شہادت ہے تیری کعبے دے وچ مولا آمد ہے تیری اور مسجد وچ شہادت ہے تیری دل وچ اے سوچدا انصاف چاہتے ہیں سب کو انصاف چاہیے جانا پیو کو